ਤਾਂ ਛਾਪਦਾ ਸੀ ਸਾਡੇ ਖਿਲਾਫ, ਹੁਣ ਦੱਸ। ਭਾਈ ਭਾਈ ਮਾਫ ਕਰ ਦਿਓ, ਮੈਨੂੰ ਗਲਤੀ ਹੋ ਗਈ ਭਾਈ, ਗਲਤੀ ਹੋ ਗਈ ਭਾਈ, ਮੈਨੂੰ ਮਾਫ ਕਰ ਦਿਓ। ਵੱਡਾ ਸੱਚ ਦਾ ਪੁਜਾਰੀ ਭਾਈ, ਗਲਤੀ ਹੋ ਗਈ ਭਾਈ, ਮੈਨੂੰ ਮਾਫ ਕਰ ਦਿਓ। ਖੜਾ ਹੋਏ ਸਾਲਾ, ਵੱਡਾ ਪੱਤਰਕਾਰ ਹੈ। ਉਹ ਕਰਤਾ ਬਾਈ, ਇਹਦਾ ਤਾਂ ਘੋਗਾ ਚਿੱਤ। ਗੱਜਣਾ, ਥੋੜਾ ਜਿਹਾ ਧਿਆਨ ਨਾਲ ਕੰਮ ਕਰਿਆ ਕਰੋ। ਆ ਸਾਰੀ ਪੁਲਿਸ ਬਕਾਊ ਨਹੀਂ ਹੁੰਦੀ, ਨਾਲੇ ਵਿਰੋਧੀ ਧਿਰ ਵੀ ਮੌਕਾ ਲੱਭਦੀ ਰਹਿੰਦੀ ਆ। ਓਏ ਬਚ ਕੇ ਰਿਹਾ ਕਰੋ, ਆ ਖਾਕੀ ਵਰਦੀ ਵਾਲੇ ਕਿਸੇ ਦੇ ਮਿੱਤ ਨਹੀਂ ਹੁੰਦੇ। ਪੁਲਿਸ ਨਾ ਤੇ ਬਾਈ, ਪੁਰਾਣਾ ਵੀ ਹਿਸਾਬ ਤਾਂ ਆਪਣਾ ਬਾਕੀ ਆ ਹਾਲੇ। ਛੋਟਿਆ, ਜਿਹੜਾ ਤੁਹਾਡੇ ਮੂਹਰੇ ਬਾਲਾ ਉੜਦਾ ਸਾਲੇ ਦੇ ਪਰ ਕੁਤਰ ਦਿਓ, ਪਰ ਇੱਕ ਖਿਆਲ ਰੱਖਿਓ, ਸਬੂਤ ਕੋਈ ਨਾ ਪਿੱਛੇ ਰਹਿ ਜਾਵੇ, ਬਾਕੀ ਮੈਂ ਆਪੇ ਸਾਂਭ ਲੂੰ। ਮੇਰਾ ਤਾਂ ਜੀ ਕਰਦਾ ਬਾਈ, ਇਹਨਾਂ ਪੁਲਸੀਆਂ ਦੀਆਂ ਮਾਵਾਂ ਦੇ ਟੁਕੜੇ ਕਰਦਿਆਂ ਤੇ ਇਹਨਾਂ ਦੀਆਂ ਭੈਣਾਂ ਨੂੰ। ਓਏ ਬਸ ਗੱਜਣਾ ਬਸ, ਓਏ ਆ ਵੀ ਤਾਂ ਪੁਲਿਸ ਵਾਲਾ ਹੀ ਆ। ਓਏ ਇਹ ਤਾਂ ਆਪਣਾ ਹੀ ਭਰਾ, ਇਹਨੂੰ ਤਾਂ ਨਹੀਂ ਆਖਿਆ। ਉਹ ਲਿਆਓ ਸਲੈਂਸਰਾ ਸਮਾਨ ਆਪਣਾ। ਉਹ ਲਿਆਉਣਾ ਬਾਈ। ਉਹ ਲਿਆ ਛੇਤੀ ਲਿਆ, ਬਾਈ ਨੂੰ ਵੀ ਦਿਖਾ ਦੇ ਸਵਾਦ ਆਪਣੇ ਸਮਾਨ ਦਾ, ਇਹ ਵੀ ਕੀ ਯਾਦ ਰੱਖੂ। ਉਹ ਕੋਕੀ ਚੱਕੀ ਫਿਰਦਾ ਓਏ। ਉਹ ਬਾਈ ਸਾਰਾ ਕੁਝ ਮਿਕਸ ਆ, ਪੀ ਕੇ ਦੇਖ। ਚੰਗਾ ਪਾ ਫਿਰ। ਉਹ ਤਾਂ ਪੀ ਕੇ ਪਤਾ ਲੱਗੂ, ਦੇਖੀ ਕਿਵੇਂ ਭੂਰ ਪੈਂਦੀ ਹੈ। ਹੈਲੋ, ਓਏ ਹੈ ਵੀ ਕੁਛ ਇਹਦੇ ਚ, ਪੀ ਕੇ ਤਾਂ ਦੇਖ ਬਾਈ। ਅੱਛਾ ਚੱਲ ਕਰਵਾ ਦੇ। ਹਾਂ ਕਿਵੇਂ ਹੈ? ਅੱਛਾ ਉਹ ਕਰਵਾ ਦਿਆਂਗੇ। ਆ ਜਾਓ ਯਾਰ, ਤੁਸੀਂ ਆ ਜਾਓ ਟਾਈਮ 'ਤੇ ਆ ਜਾਓ। ਓਏ ਆ ਕੀ ਹੈ, ਮੈਨੂੰ ਵੀ ਲਵਾ ਦੇ, ਤੁਸੀਂ ਲਾ ਕੇ ਦੇਖ ਬਾਈ। ਓਏ ਇਹ ਕੀ ਕਰਦੇ ਹੋ? ਓਏ ਤੂੰ ਕੀ ਲੈਣਾ ਓਏ ਪੁਲਸੀਆ, ਤੂੰ ਡੰਡੀ ਪੈ ਆਪਦੀ, ਜਾ ਇੱਥੋਂ। ਇਹ ਗੈਰ ਕਾਨੂੰਨੀ ਆ ਓਏ। ਉਹ ਤੂੰ ਸਾਨੂੰ ਜਾਣਦਾ ਨਹੀਂ, ਅਸੀਂ ਕੌਣ ਹੁੰਨੇ ਆ? ਜਾ ਆਪਦਾ ਕੰਮ ਕਰ। ਮੈਂ ਸੋਨੂੰ ਚੰਗੀ ਤਰ੍ਹਾਂ ਜਾਣਦਾ, ਪਰ ਮੈਂ ਸੋਨੂੰ ਇੱਥੇ ਨਸ਼ਾ ਨਹੀਂ ਕਰਨ ਦੇਣਾ। ਓ ਪੁਲਸੀਆ ਤੂੰ ਆਪਣਾ ਕੰਮ ਕਰ, ਜ਼ਿਆਦਾ ਲੈਕਚਰ ਦੇਣ ਦੀ ਲੋੜ ਨਹੀਂ। ਤੂੰ ਸਾਨੂੰ ਜਾਣਦਾ ਨੀ, ਅਸੀਂ ਕੌਣ ਆ? ਓ ਤੂੰ ਪਹਿਲਾਂ ਓ ਆਇਆ ਓ ਤੜੀ ਓ ਮੇਰੇ ਕੋਲ ਨਹੀਂ ਮਾਰ ਤੂੰ ਓ ਸਭ ਫੜ ਕੇ ਹੋ ਤੇਰੀ ਸਪਾਟੇ ਦੀ ਇੰਨੀ ਮਜਾ ਆ ਜਾ ਉਹਦੇ ਫੜਾ ਓਏ ਨਾ ਤੇ ਬਾਈ ਓ ਮਾ
जैन सर। जैन बैठो। थैंक यू सर। जोरावर सिंह, मैं तुहानू अपने ऑफिस भी बुला सकता सी, पर मैं तुहानू बहुत ही खास मकसद लई अपने घर बुलाया। ओके सर। तुहानू पता ही है सर के बिकर सिंह MLA आते उसके गुंडिया ने अपने पूरे इलाके का माहौल खराब किया होया। मैं चाहता हाँ बिकर सिंह ते उसके गुंडिया का खात्मा, ते इस मकसद लई पूरे डिपार्टमेंट विच्चों एक तुहानू ही चुनिया है। थैंक यू सर। मैनू पूरी उम्मीद है कि इस मिशन नू तुसी कंप्लीट करोगे। थैंक यू सर, जो तुसी मैनू इस काबल समझे। जंगली जानवरों नूं मारने लई जंगली बनना पैना सर। मैं ये काम अपने तरीके नाल करांगा, पर मैनू इस काम लई पूरी आजादी चाहिए है। जोरावर सिंह सर, इस फाइल विच उन्हां सारे क्रिमिनल दी लिस्ट है। मेरे वल्लों अते मेरे डिपार्टमेंट वल्लों तुहानूं पूरी खुल है सर, पर मैनू ये मिशन कंप्लीट चाहिए सर। हुण तुसी देखियो, मैं बिकर सिंह ते उसके बंदियां दा इस तरह सफाया करदा। मैनू तुहाडे तो यही उम्मीद सी। थैंक यू सर। जैन सर, की करिए भाई जी, रब की करनी तो मनना ही पैना है। ये कौन आ गई? सत श्रीकाल जी। सत श्रीकाल जी। सत श्रीकाल बाबा जी। सत श्रीकाल भाई। हाँ भाई काका, तुसी कौन? असी जी अपने जसे दे दोस्त हैं। ते की गल बन गई अपने जसे नू? बस जी, चार क मुंडे आए सीगे, ओ आपदी कारवाई करके जसे नू मार के चले गए। कोई पता लग गया कौन है? पता साढ़े कोले उन्हां दी चारां दी फोटो है जी। अच्छा, वो थोनू फोटो दिखा देंगे जी, पता सानू है गया। अच्छा, पता है। चंगा काम नहीं किता जसे नू मारन वाला उन्होंने। किने किता है सारा कुछ? ये MLA दे बंदे है जी। अपना कोई कारवाई की थी फिर? कोई कारवाई नहीं करनी, मैं उन्होंने आपदे हथी मारूंगा। नहीं बुजुर्गो, गुस्सा ना करो, उन्होंने ओदे कीते दी सजा मिलूगी। वाहिगुरु बेअंत है, अज तक कोई पापी नहीं बचा जिन्हें माड़ा किया। ते जस्सा तो बंदा ही बहुत वधिया सी। चलो ठीक है, सत श्री अकाल। ठीक है जी, सत श्री अकाल। सत श्री अकाल बुजुर्गो। चलो भी कौर सिंह, जेड़े मुंडे आए सी पता लग गया भला कौन सी? भाई जी ये जस्से दे दोस्त सन। कौर सिंह, जिमें जिमें पता लगता लोग तो आउणगे। कित्थे मिलणगे चारे? सर परसों है मेरे दे प्रोग्राम है। सर फिर तो चारों उत्थे मिलणगे। यस, तुसी उन्हां चारां चों किसे एक दा नंबर भी हासिल करो। की नंबर है? एक बारी उन्होंने फोन ते गल करके इस तरह फील करवा दियो कि उन्होंने मेरे ते शक हो जाए। बाकी कार्रवाई मैं आपे कर लूँगा। बाकी पैलस दे विच मैं कल्ला ही जाऊँगा, तुसी किसी ने नाल नहीं जाना। ओके ओके सर। अंडरग्राउंड रहो। बाकी अगे दा प्रोग्राम आके करांगे। यस सर। करो रेस्ट। ओके सर। ओके।
ਦੱਸ ਓਏ ਤੂੰ ਕੌਣ ਆ? ਤੂੰ ਪੁਲਿਸ ਦਾ ਮੁੰਡਾ ਤਾਂ ਨਹੀਂ ਕਿਤੇ? ਬਾਈ ਕਿਉਂ ਟਾਈਮ ਖਰਾਬ ਕਰਦਾ, ਮਾਰ ਦੇ ਮੱਥੇ 'ਚ ਗੋਲੀ। ਚਾਰ ਬੰਦੇ ਹੋਰ ਆਪਣੇ ਪੈਸੇ ਚ ਮਾਰਤੇ, ਇਹ ਕੌਣ ਆ? ਓ ਸ਼ੁਕਰ ਆ ਜਗਦੇਵ, ਓਏ ਤੈਨੂੰ ਕੁਛ ਨੀ ਹੋਇਆ ਵੀਰ ਮੇਰਿਆ। ਓ ਜੇ ਤੈਨੂੰ ਕੁਛ ਹੋ ਜਾਂਦਾ ਉਹ ਮੈਂ ਜਿਉਂਦੇ ਨੇ ਮਰ ਜਾਣਾ ਸੀ। ਕੱਚਣਾ, ਹਾਂ ਬਾਈ, ਕੌਣ ਆ ਜਿਹਨੇ ਸਾਡੇ ਚਾਰ ਬੰਦੇ ਬੜੇ ਬੇਰਹਿਮੀ ਨਾਲ ਮਾਰੇ ਨੇ? ਓਏ ਪਤਾ ਕਰੋ ਬਾਈ, ਵੇਖੀ ਕਿਤੇ ਇਹ ਨਾ ਹੋਵੇ ਕਿ ਪਾਣੀ ਪੁਲਾਂ ਦੇ ਉੱਤੋਂ ਦੀ ਲੰਘਣ ਲੱਗ ਜਾਵੇ। ਸਾਨੂੰ ਇਸ ਮਸਲੇ ਦਾ ਹੱਲ ਛੇਤੀ ਲੱਭਣਾ ਪੈਣਾ। ਮੈਨੂੰ ਕੀ ਪੁੱਛਦੇ ਹੋ? ਪਤਾ ਕਰੋ ਜਾ ਕੇ ਕੌਣ ਆ ਉਹ। ਚਲੋ ਸਰਦਾਰ ਜੀ, ਮੂੰਹ ਛੋਟਾ ਤੇ ਗੱਲ ਵੱਡੀ ਹੈ। ਮੈਨੂੰ ਤਾਂ ਕੋਈ ਤੁਹਾਡਾ ਬਹੁਤ ਪੁਰਾਣਾ ਦੁਸ਼ਮਣ ਲੱਗਦਾ ਹੈ। ਤੁਸੀਂ ਧਿਆਨ ਨਾਲ ਰਿਹਾ ਕਰੋ, ਬਚ ਬਚ ਕੇ ਜਾਇਆ ਕਰੋ। ਮੈਨੂੰ ਤਾਂ ਡਰ ਲੱਗਣ ਲੱਗ ਪਿਆ ਕਿਤੇ ਕੋਈ ਤੁਹਾਨੂੰ ਵੀ ਨਾ ਮਾਰ ਦੇਵੇ, ਫਿਰ ਮੇਰਾ ਕੀ ਬਣੂ? ਓਏ ਬਹੁਤੀਆਂ ਜਬੜੀਆਂ ਨਾ ਮਾਰਿਆ ਕਰ, ਜਾ ਜਾ ਕੇ ਕੰਮ ਕਰ ਆਪਣਾ ਬਾਹਰ। ਬਾਈ ਜੀ, ਜਦੋਂ ਮੈਂ ਉੱਥੇ ਗਿਆ ਨਾ, ਚਾਰੇ ਮੁੰਡੇ ਮਰੇ ਪਏ ਸੀ ਉੱਥੇ, ਨੇੜੇ ਤੇੜੇ ਕੋਈ ਵੀ ਨਹੀਂ ਦਿਖਦਾ ਸੀ। CCTV ਕੈਮਰਿਆਂ ਵਿੱਚ ਵੀ ਕੁਛ ਵੀ ਦਿਖਾਈ ਨਹੀਂ ਦਿੰਦਾ ਸੀ। ਬਾਈ ਮੈਨੂੰ ਡਰ ਲੱਗਦਾ ਬਾਈ। ਓਏ ਘਬਰਾ ਨਾ ਜਗਦੇਵ, ਓਏ ਮੈਂ ਅਜੇ ਮਰਿਆ ਨਹੀਂ, ਓਏ ਮੈਂ ਜਿਉਂਦਾ ਸ਼ੇਰਾ, ਜਿਉਂਦਾ ਮੈਂ ਅਜੇ। ਓਏ ਤੇਰੀ ਤਾਂ ਹਵਾ ਬਲ ਵੀ ਕੋਈ ਨਹੀਂ ਦੇ ਸਕਦਾ। ਉਹ ਇੱਕ ਆਮ ਆਦਮੀ ਨਹੀਂ, ਬਹੁਤ ਚਤਰਾ ਆਦਮੀ। ਦੇਖਦੇ ਹਾਂ ਕਿੰਨਾ ਕੁ ਟਾਈਮ ਪੁਲਿਸ ਤੋਂ ਪਰਦਾ ਰੱਖੂ। ਇੱਕ ਨਾ ਇੱਕ ਦਿਨ ਡਿੱਗੇ ਜ਼ਰੂਰ ਆਊਗਾ, ਫਿਰ ਦੇਖਾਂਗੇ ਇਹਨੂੰ। ਬਾਬੇ ਤੋਂ ਪੁੱਛਣਾ ਪੈਣਾ, ਬਾਕੀ ਹੋਰ ਮੜੀਰ ਮੜੂਰ ਦਾ ਤੈਨੂੰ ਪਤਾ ਹੀ ਆ, ਕਿਸੇ ਨੇ ਸਹੀ ਗੱਲ ਨਹੀਂ ਦੱਸਣੀ। ਬਾਬਾ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭਾਈ ਕਾਕਾ, ਸਤਿ ਸ੍ਰੀ ਅਕਾਲ। ਪਿੰਡ 'ਚ ਨਵੇਂ ਆਏ ਲੱਗਦੇ ਹੋ? ਹਾਂਜੀ ਬਾਬਾ ਜੀ, ਨਵੇਂ ਆਏ ਹਾਂ। ਅਸੀਂ ਕਿਸੇ ਕੰਮ ਦੇ ਸਿਲਸਿਲੇ 'ਚ ਆਏ ਸੀ ਅਤੇ ਤੁਹਾਡੇ ਬਾਰੇ ਦੱਸਿਆ ਸਾਨੂੰ ਪਿੰਡ ਵਾਲਿਆਂ ਨੇ ਕਿ ਬਾਬਾ ਜੀ ਸਾਰੇ ਪਿੰਡ ਬਾਰੇ ਜਾਣ। ਹਾਂਜੀ ਹਾਂਜੀ, ਇਸੇ ਪਿੰਡ ਦਾ ਹੀ ਹੈ ਜੀ ਮੈਂ। ਹੁਣ ਨਾ ਮੈਂ ਇੱਕ ਵਾਰੀ ਕੁੜੀ ਨੂੰ ਛੱਡਣ ਚੱਲਿਆ ਕਾਲਜ, ਹੁਣ ਜੇ ਕੁੜੀ ਲੇਟ ਹੁੰਦੀ ਆ ਅਤੇ ਤੁਸੀਂ ਨਾ ਆਪਣਾ ਨਾਲ ਸਾਹਮਣੇ ਘਰ ਹੈ। ਆਪਣੇ ਘਰ? ਹਾਂਜੀ ਉਹ ਵਾਲਾ ਆਪਣਾ ਘਰ ਹੈ, ਅਤੇ ਜਦੋਂ ਵਿਹਲੇ ਟਾਈਮ ਆਪਾਂ ਗੱਲਬਾਤ ਕਰ ਲਾਂਗੇ। ਚਲੋ ਠੀਕ ਹੈ ਬਾਬਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਚੱਲ ਪੁੱਤ। ਬਾਬਾ ਜੀ ਆਪਾਂ ਨੂੰ ਕੋਈ ਜਾਣਕਾਰੀ ਦੇ ਸਕਦਾ? ਉਸਤਾਦ ਫੋਨ ਆ। ਕਿਹਦਾ ਫੋਨ ਆ ਗਿਆ?
हेलो हेलो ओ भाई यार शरीर टूटी है तो मार लिया तो यार कितनों ओ कौन है तू ओ भाई यार मर के बस यार तू ही मार लिया यार भाई ये होनी दिनों मरने दे बस तू ही सामान लिया यार ओ सामान सारा आया पिया है भाई छेती हो गए थे यार मैं इन्हों जरूरी काम है भाई फिर ऐसे तो मरता यार की करिए यार मैं अपने बंदे भेजता है माल बाग च पहुंच गया तू बेफिक्र हो के जा सर अज दा की प्लान अज दा प्लान बहुत ही खतरनाक प्लान है लो भी दोस्तो अज आप जिन्ना दरिंदियां दा इनकाउंटर करन जा रहे हैं वो कोई ममूली आदमी नहीं ये वो वैशी दरिंदे आ जिन्ना ने साडे पंजाब दे ते साडी पंजाब पुलिस दे कई मुलाजमां नूं मौत दे घाट उतार दिता ते कई भैणां दे सुहाग उजाड़े ते कई मावां दे जवान पुत इन्हां ने बुरी तरह बर्बाद कर दित्ते ते अजकल ए कई जवानां नूं चिट्टे दी लत ला के उन्हां दीआं जवानियां बर्बाद कर रहे आ सर फिर तां इन्हां दा इनकाउंटर जरूरी आ राइट सर बिल्कुल सही गल है मेरी एक गल ध्यान नाल सुन लो जोश दे विच किते होश ना भुल जायो ओके सर ओके सर अपने आप नू बचाउंदिया होया दुश्मन नू तबाह करके आउणा यस सर हो गया भाई ना मेरा कोई कसूर नहीं गा कसूर साड़ा है के समाज दा है तेरे अर्गे गंद नू ता जमदे नू ही गोली मार देनी चाहिए दी है तुसी पता नहीं किन्निया मामा दे पुत बर्बाद करते किन्निया पहना दे वीर खोले तैनू जीवन दा कोई हक नहीं ते आ हुण चिट्टे दा धंधा कर करके
पूरे पंजाब दी जवानी बर्बाद करन लगे हैं। जगरूप सिया, हाँ भाई, फड़ो एदियां लत्तां ते ले चलो जीप कोले। चला है सर, ऐहो जे बंदियां वास्ते नो FIR, नो चार्ज, ओनली डेथ फाइनल। बाबा जी, परिवार तो छोटा ही लगता। हाँ, परिवार छोटा ही है। एक परिवार च मैं हाँ, तो एक मेरी धी है। इन्हां दे माता जी? इहदी माता तो इहदे बचपन च ही गुजर गई सी। ते हुण पढ़ लिख के की बनना चाहुंदे, अगे की सोचे इन्होंने? इहदी बचपन तो लैके इक्को ही रट है कि मैं डॉक्टर बनना, मैं डॉक्टर बनना। ਇਹਦਾ ਸੁਪਨਾ ਕਿ ਬਹੁਤ ਵਧੀਆ, ਮੈਂ ਪੜ੍ਹ ਲਿਖ ਕੇ ਡਾਕਟਰੀ ਬਣਨਾ, ਡਾਕਟਰੀ ਬਣਨਾ। ਬਾਪੂ ਜੀ, ਬਹੁਤ ਵਧੀਆ ਸੋਚ ਹੈ ਤੁਹਾਡੀ, ਜਿਹੜਾ ਤੁਸੀਂ ਆਪਣੀ ਧੀ ਵਾਸਤੇ ਇੰਨਾ ਟਾਈਮ ਕੱਢ ਰਹੇ ਹੋ। ਨਹੀਂ ਤਾਂ ਅੱਜ ਕੱਲ੍ਹ ਲੋਕਾਂ ਕੋਲ ਆਪਣੇ ਬੱਚਿਆਂ ਵਾਸਤੇ ਬਿਲਕੁਲ ਟਾਈਮ ਨਹੀਂ। ਨਹੀਂ ਕਾਕਾ, ਟਾਈਮ ਕੱਢਣਾ ਤਾਂ ਹੀ ਪੈਂਦਾ ਕਿ ਵੇਲਾ ਮਾੜਾ ਹੈ। ਇਕੱਲੇ ਧੀ ਪੁੱਤ ਨੂੰ ਭੇਜਣਾ ਕਾਲਜ ਮੁਸ਼ਕਲ ਹੋ ਜਾਂਦੀ ਹੈ। ਤਾਂ ਹੀ ਮੇਰਾ ਇੱਕੋ ਇੱਕ ਇਹੀ ਸਹਾਰਾ ਹੈ, ਬਸ ਸਾਰਾ ਸਮਾਂ ਇਸੇ ਵਾਸਤੇ ਹੀ ਲਾਈ ਜਾਂਦਾ। ਚਲੋ, ਬਹੁਤ ਵਧੀਆ ਗੱਲ ਹੈ। ਬਾਕੀ ਬਾਬਾ ਜੀ, ਆਪਣਾ ਸਾਡੇ ਲਾਇਕ ਕੋਈ ਸੇਵਾ ਹੋਈ ਤਾਂ ਦੱਸਿਓ। ਅਸੀਂ ਅਜੇ ਇੱਕ ਮਹੀਨਾ ਆਪਣੇ ਪਿੰਡ 'ਚ ਹੀ ਹਾਂ। ਅੱਛਾ, ਕੋਈ ਨਾ ਕਾਕਾ, ਜ਼ਰੂਰ ਦੱਸ ਦਿਆਂਗੇ ਜੇ ਕਦੇ ਵੀ ਲੋੜ ਪਈ ਤਾਂ। ਓਏ, ਜਿੰਨਾ ਚਿਰ MLA ਦਾ ਆਪਣੇ ਸਿਰ ਤੇ ਹੱਥ ਆ ਨਾ, ਆਪਣੀ ਤਾਂ ਕੋਈ ਵਾਵਨੀ ਵੀ ਨਹੀਂ ਵੇਖ ਸਕਦਾ। ਉਹ ਬਹਿ ਜਾਓ, ਬਹਿ ਜਾਓ, ਬਹਿ ਜਾਓ। ਉਹ ਆ ਵੀ ਗੱਜਣ ਸਿਆ, ਕਿਵੇਂ ਚੱਲਦਾ ਫਿਰ ਆਪਣਾ ਕਾਰੋਬਾਰ? ਇੱਕਦਮ ਓਕੇ ਆ ਬਾਈ ਜੀ, ਸਾਰਾ ਕਾਰੋਬਾਰ ਆਪਣਾ। ਐਲਾਨ ਉਹ ਕਰ ਬਾਈ ਜੀ ਨੂੰ ਵੀ ਕਾਇਮ। ਲਓ ਜੀ, ਗੋਲੀ ਕੀ ਦੀ ਤੇ ਗਹਿਣੇ ਕੀ ਦੇ। ਲਓ ਜੀ ਬਾਈ ਜੀ, ਬੜੀ ਖੁਸ਼ੀ ਦੀ ਗੱਲ ਹੈ, ਆਪਣਾ ਕੰਮ ਪੂਰੇ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ, ਨਾਲੇ ਪੁਲਿਸ ਵੀ ਆਪਣੇ ਹੱਥ 'ਚ ਆ।
ਹੁਣ ਤਾਂ ਆਪਣੇ ਗੈਰ ਕਾਨੂੰਨੀ ਕੰਮਾਂ ਵਿੱਚ ਕੋਈ ਦਖਲ ਨਾ ਦੇਵੇ। ਸਰਦਾਰ ਜੀ, ਆ ਗੱਜਣ ਦੇ ਮਗਰ ਨਾ ਲੱਗੋ, ਖਾਕੀ ਵਰਦੀ ਵਾਲੇ ਕਿਸੇ ਦੇ ਮਿੱਤ ਨਹੀਂ ਹੁੰਦੇ। ਮਾਰ ਮਾਰ ਕੇ ਨਾ ਪਿੱਛਾ ਲਾਲ ਕਰ ਦਿੰਦੇ ਐ। ਗੱਜਣਾ, ਤੂੰ ਉੱਡਦੀਆਂ ਵੇਖੀਆਂ ਫਸਦੀਆਂ ਨੀ। ਓਏ ਵਾਲੀਆਂ ਜਵਲੀਆਂ ਨਾ ਮਾਰ, ਚੱਲ ਆਪਣਾ ਕੰਮ ਕਰ ਜਾ ਕੇ। ਓਏ ਆ ਜਾ ਆ ਜਾ, ਕਿਉਂ ਘਬਰਾ ਗਿਆ ਛੋਟੇ? ਇਹ ਲੜਕੀ ਕੌਣ ਆ? ਇਹ ਵੀਰ ਜੀ ਮੇਰੀ ਗਰਲ ਫਰੈਂਡ ਆ। ਠੀਕ ਆ ਠੀਕ ਆ, ਚੱਲ ਕੁੜੀਏ ਤੂੰ ਥੋੜ੍ਹਾ ਜਿਹਾ ਸਾਈਡ 'ਤੇ ਹੋ, ਇੱਧਰ ਆ ਓਏ, ਗੱਲ ਕਰ ਮੇਰੇ ਨਾਲ ਆ ਕੇ। ਓਏ ਆਪਣੇ ਬਰਾਬਰ ਦਿਆਂ 'ਚੋਂ ਆ, ਉਹ ਜੇ ਹੈਗੀ ਤਾਂ ਕਰੀਏ ਫਿਰ ਤੁਹਾਡੇ ਸ਼ਗਨਾਂ ਦੀ ਤਿਆਰੀ। ਨਹੀਂ ਬਾਈ ਜੀ, ਨਹੀਂ ਪਿਆਰ ਨਹੀਂ, ਇਹ ਤਾਂ ਸਿਰਫ ਟਾਈਮ ਪਾਸ ਆ। ਮੇਰੀ ਇੱਕ ਗੱਲ ਸੁਣ ਲੈ, ਫਿਰ ਇਹੋ ਜਿਹਾ ਟਾਈਮ ਪਾਸ ਘਰ ਤੋਂ ਬਾਹਰ ਰੱਖਿਆ ਕਰ। ਉਹ ਛੱਡੋ ਬਾਈ ਜੀ, ਉਹ ਆਈ ਤਾਂ ਹੱਸਣ ਖੇਡਣ ਦੀ ਉਮਰ ਹੁੰਦੀ ਆ, ਆਪਦੇ ਵਾਲਾ ਵੇਲਾ ਭੁੱਲ ਗਏ। ਬਾਬਾ ਨਹੀਂ ਵੇਖਿਆ ਬੜੇ ਟਾਈਮ ਤੋਂ। ਯਾਰ ਤੈਨੂੰ ਨਹੀਂ ਪਤਾ, ਉਹਦੀ ਕੁੜੀ ਨੂੰ ਤਾਂ ਕੋਈ ਟਰੱਕ ਵਾਲਾ ਗੁਜਲ ਕੇ ਚਲਾ ਗਿਆ। ਇਸ ਗੱਲ ਨੂੰ ਤਾਂ ਕਈ ਦਿਨ ਹੋ ਗਏ। ਅੱਛਾ ਯਾਰ, ਬਸ ਬਜ਼ੁਰਗੋ ਬਸ, ਅਸੀਂ ਸਭ ਸਮਝ ਗਏ ਹਾਂ। ਅਸੀਂ ਤੁਹਾਡੇ ਨਾਲ ਹਾਂ। ਕੋਈ ਨਹੀਂ, ਹੁਣ ਫਿਰ ਤੁਸੀਂ ਕੀ ਚਾਹੁੰਦੇ ਹੋ? ਮੈਂ ਤਾਂ ਇੱਕੋ ਹੀ ਗੱਲ ਚਾਹੁੰਦਾ, ਜਿਵੇਂ ਮੇਰੀ ਬਲੈਕ ਸੂਰਤੀ ਨਾਲ ਇਹਨਾਂ ਦਰਿੰਦਿਆਂ ਨੇ ਕੀਤਾ, ਬਸ ਬਸ ਉਸੇ ਤਰ੍ਹਾਂ ਹੀ ਉਹਨਾਂ ਨਾਲ ਹੋਵੇ, ਉਹਨਾਂ ਨਾਲ ਉਸੇ ਤਰ੍ਹਾਂ ਹੀ ਹੋਵੇ। ਤੈਨੂੰ ਅੰਦਾਜ਼ਾ ਵੀ ਇਸ ਗੱਲ ਦਾ ਕਿ ਜਦੋਂ ਕੋਈ ਲੜਕੀ ਕਾਲਜ ਤੋਂ ਇੱਕ ਮਿੰਟ ਵੀ ਘਰੇ ਦੇਰੀ ਨਾਲ ਆਉਂਦੀ ਹੈ ਤਾਂ ਕੀ ਬੀਤਦੀ ਹੈ ਮਾਂ ਪਿਓ ਤੇ? ਤੇ ਜੇ ਉਹੀ ਕੁੜੀ ਕਾਲਜ ਚੋਂ ਮੁੜ ਕੇ ਵਾਪਸ ਕਹੀ ਨਾ ਆਵੇ ਤਾਂ ਕੀ ਬੀਤਦੀ ਹੈ? ਕੀ ਬੀਤਦੀ ਹੈ? ਕੀ ਬੀਤਦੀ ਹੈ? ਕੀ ਬੀਤਦੀ ਹੈ? ਲੈ ਚਲੋ ਇਹਨਾਂ ਨੂੰ। ਲੈ ਕੇ ਚੱਲੋ ਇਹਨਾਂ ਨੂੰ ਨਹਿਰ ਦੇ ਪੁਲਸ ਤੇ। ਆਹ
ਕਿਸੇ ਨੂੰ ਕੋਈ ਅਫਸੋਸ? ਚੱਕ ਕੇ ਗੱਡੀ ਸਿੱਟੋ ਸਾਰਿਆਂ ਨੂੰ। ਫਾਈਲ ਬੰਦ ਉਵੇਂ ਇਹਨਾਂ ਚਾਰਾਂ ਮਸਟੰਡਿਆਂ ਦੀ ਫਾਈਲ ਬੰਦ। ਜਗਦੇਵ, ਹਾਂ, ਤੁਸੀਂ ਬਾਈ ਜੀ ਨਾਲ ਆਪਣੇ ਵਿਆਹ ਦੀ ਗੱਲ ਕਰ ਲਈ? ਕੋਈ ਨਹੀਂ, ਕਰ ਲਾਂਗੇ, ਇੱਥੇ ਕਿਹੜਾ ਕਾਲੀ ਆ। ਪਰ ਮੈਂ ਤਾਂ ਆਪਣੇ ਮਾਂ ਪਿਓ ਨਾਲ ਆਪਣੇ ਵਿਆਹ ਦੀ ਗੱਲ ਕਰ ਚੁੱਕੀ ਹਾਂ। ਹਾਂ, ਕੀ ਬਕਵਾਸ ਕਰਦੀ ਆ। ਹਾਂ, ਵਿਆਹ ਤਾਂ ਆਪਣਾ ਹੋਣਾ ਹੀ ਹੈ ਨਾ, ਇਹਦੇ ਚ ਲੁਕਾਉਣ ਵਾਲੀ ਕਿਹੜੀ ਗੱਲ ਹੈ। ਨਾਲੇ ਤੈਨੂੰ ਪਤਾ ਮੈਂ ਤੇਰੇ ਬੱਚੇ ਦੀ ਮਾਂ ਬਣਨ ਵਾਲੀ ਆ। ਕੀ ਬਕਵਾਸ ਕਰਦੀ ਆ? ਬਕਵਾਸ ਨਹੀਂ ਕਰ ਰਹੀ ਐ, ਸੱਚ ਆ। ਨਹੀਂ, ਤੂੰ ਕਿਸੇ ਦਾ ਪਾਪ ਮੇਰੇ ਸਿਰ ਮਰਨਾ ਚਾਹੁੰਦੀ ਆ। ਤੂੰ ਮੇਰੇ ਥੱਪੜ ਮਾਰਿਆ, ਮੈਂ ਨਫ਼ਰਤ ਕਰਦੀ ਆ ਤੇਰੇ ਨਾਲ। ਆਈ ਹੇਟ ਯੂ। ਤੇਰੀ ਇੰਨੀ ਹਿੰਮਤ, ਤੂੰ ਮੇਰਾ ਕਾਲਰ ਫੜਿਆ? ਹਾਂ, ਮੈਂ ਫੜਿਆ ਤੇਰਾ ਕਾਲਰ। ਜੈਸੀ ਕੱਲ੍ਹ ਫਿਰ ਜਲੰਧਰ ਬੱਸ ਅੱਡੇ ਵਿੱਚ ਇੱਕ ਕੁੜੀ 'ਤੇ ਤੇਜ਼ਾਬ ਪਾ ਕੇ ਮੁੰਡੇ ਫਰਾਰ ਹੋ ਗਏ। ਇੱਧਰ ਵੇਖ ਯਾਰ। ਹਾਂ ਤਾਂ ਯਾਰ, ਕੁੜੀ ਦੇ ਚਿਹਰੇ ਦਾ ਜਮਾਂ ਹੀ ਨਹੀਂ ਪਤਾ ਲੱਗਦਾ। ਇਹਨਾਂ ਦਾ ਵੀ ਕੋਈ ਹੱਲ ਕਰਨਾ ਪੈਣਾ। ਉਹ ਕੀ ਗੱਲ ਹੋ ਗਈ, ਕਿਵੇਂ ਉਦਾਸ ਹੋਏ ਖੜੇ ਆ? ਆ ਦੇਖ ਲਓ ਸਰ, ਕੁੜੀ ਦਾ ਜਮਾਂ ਹੀ ਬੁਰਾ ਹਾਲ ਕਰਤਾ ਤੇਜ਼ਾਬ ਪਾ ਕੇ। ਅੱਛਾ, ਆਹ ਪਹਿਲਾਂ ਤਾਂ ਨਹੀਂ ਸੀ ਪਤਾ ਕਿ ਇਹੋ ਜਿਹੇ ਲੋਕਾਂ ਨਾਲ ਕੀ ਕਰਨਾ, ਪਰ ਹੁਣ ਪਤਾ ਲੱਗ ਗਿਆ ਇਹਨਾਂ ਨਾਲ ਕੀ ਸਲੂਕ ਕਰਨਾ। ਲਿਸਟ ਬਣਾਓ ਇਹਨਾਂ ਸਾਰਿਆਂ ਦੀ, ਜਿਸ ਤਰ੍ਹਾਂ ਦੇ ਸਲੂਕ ਇਹਨਾਂ ਨੇ ਕੁੜੀਆਂ ਨਾਲ ਕੀਤੇ ਆ। ਕੁੜੀਆਂ 'ਤੇ ਤੇਜ਼ਾਬ ਪਾ ਪਾ ਕੇ ਇਹਨਾਂ ਨੂੰ ਤੜਫਾਇਆ, ਠੀਕ ਉਸੇ ਤਰ੍ਹਾਂ ਹੀ ਹੁਣ ਇਹਨਾਂ ਨੂੰ ਤੜਫਾਵਾਂਗੇ। ਇਹਨਾਂ ਲੋਕਾਂ ਨੂੰ ਪਤਾ ਨਹੀਂ ਕੀ ਚਾਹੀਦਾ। ਬਾਈ ਜੀ, ਲਓ ਪੈਗ, ਮੈਂ ਫਲਾਂ ਦਾਰੂ ਪਿਆਲੇ ਨਾਲ ਹੀ ਸਾਈਦੀਆਂ। ਓਏ, ਕੀ ਗੱਲ ਹੋ ਗਈ ਛੋਟਿਆ, ਕਿਉਂ ਘਬਰਾਇਆ ਹੋਇਆ? ਬਾਈ ਜੀ, ਬਾਈ ਜੀ, ਉਹ ਤਾਂ ਮੇਰੇ ਹੱਥੋਂ ਮਰ ਗਈ ਬਾਈ। ਹੈਂ, ਮਰ ਗਈ? ਹਾਂ ਹਾਂ ਬਾਈ। ਚੱਲ ਚੰਗਾ ਹੋਇਆ, ਗੱਜਣਾ ਸਿੱਟਿਆ ਬੋਰੀ 'ਚ ਪਾ ਕੇ ਇਸ ਗੰਦ ਦੇ ਕੀੜੇ ਨੂੰ। ਪਰ ਇੱਕ ਗੱਲ ਯਾਦ ਰੱਖੀ, ਕੋਈ ਸਬੂਤ ਪਿੱਛੇ ਨਹੀਂ ਰਹਿ ਜਾਣਾ ਚਾਹੀਦਾ। ਬਾਈ, ਗੱਜਣ ਦੇ ਹੁੰਦਿਆਂ ਤੈਨੂੰ ਕਿਸੇ ਵੀ ਗੱਲ ਦਾ ਫਿਕਰ ਕਰਨ ਦੀ ਲੋੜ ਨਹੀਂ। ਚਲੋ ਆਏ। Thank you.
ਤੈਨੂੰ ਗੱਲ ਵੀ ਦੱਸੋ ਮੇਰਾ ਕਸੂਰ ਕੀ ਆ ਮੈਂ ਦੱਸਦਾ ਤੇਰਾ ਕਸੂਰ ਕੀ ਆ ਯਾਦ ਕਰ 15 ਦਿਨ ਪਹਿਲਾਂ ਉਸ ਲੜਕੀ ਨਾਲ ਕੀ ਕੀਤਾ ਸੀ ਯਾਦ ਆ ਤੈਨੂੰ ਯਾਦ ਕਰ ਉਸ ਲੜਕੀ ਦਾ ਚਿਹਰਾ ਜੋ ਤੇਜਾਬ ਪਾਉਣ ਤੋਂ ਪਹਿਲਾਂ ਸੀ ਤੇ ਯਾਦ ਕਰ ਤੇਜਾਬ ਪਾਉਣ ਤੋਂ ਬਾਅਦ ਉਸ ਲੜਕੀ ਦਾ ਚਿਹਰਾ ਕਿਸ ਤਰ੍ਹਾਂ ਹੋ ਗਿਆ ਹੋਊਗਾ ਯਾਦ ਕਰ ਕੁੜੀ ਦਾ ਹਾਲ ਕੀ ਕਰਤਾ ਤੂੰ ਕੀ ਬੀਤੀ ਹੋਊਗੀ ਉਸਦੇ ਮਾਂ ਪਿਓ ਭਾਈ ਭੈਣ ਤੇ ਜਦੋਂ ਉਹਨਾਂ ਨੇ ਉਸਦਾ ਚਿਹਰਾ ਦੇਖਿਆ ਹੋਊਗਾ ਤੇ ਕੀ ਬੀਤੀ ਹੋਊਗੀ ਉਸ ਕੁੜੀ ਤੇ ਜਦ ਉਸਨੇ ਆਪਣਾ ਚਿਹਰਾ ਸੀਸੇ ਵਿੱਚ ਵੇਖਿਆ ਹੋਊਗਾ ਹਰਾਮ ਜਾਦਿਓ ਤੇਰੇ ਵਰਗੇ ਰਾਕਸ਼ਸਾਂ ਦਾ ਇੱਕੋ ਇਲਾਜ ਇੱਕੋ ਇਲਾਜ ਕਿਸੇ ਦਾ ਚਿਹਰਾ ਵਿਗਾੜਨ ਵਾਸਤੇ ਤੇਜਾਬ ਦੀ ਇੱਕੋ ਹੀ ਬੂੰਦ ਕਾਫੀ ਹੈ ਤੇ ਤੂੰ ਉਸ ਕੁੜੀ ਤੇ ਭਰਿਆ ਤੇਜਾਬ ਦਾ ਬਲਬ ਸੁੱਟਦਾ ਮੈਂ ਤੈਨੂੰ ਦੱਸਦਾ ਤੇਜਾਬ ਨਾਲ ਜਲੇ ਹੋਏ ਚਿਹਰੇ ਨਾਲ ਜ਼ਿੰਦਗੀ ਜਿਉਣ ਦਾ ਕੀ ਅਹਿਸਾਸ ਹੁੰਦਾ ਹੈ ਹਰਾਮ ਜਾਦਿਓ ਸਦਾ ਇੱਜਤਾਂ ਦੀ ਰਾਖੀ ਇਹ ਰਹਿਣ ਕਰਦੇ ਧੱਕਾ ਹੁੰਦਾ ਨਾ ਗਰੀਬ ਨਾਲ ਕਦੇ ਚੱਲਦੇ ਸਦਾ ਇੱਜਤਾਂ ਦੀ ਰਾਖੀ ਇਹ ਰਹਿਣ ਕਰਦੇ ਗੋਲੀ ਮੂਹਰੇ ਉਹ ਵਾਂਗਰਾ ਪਹਾੜ ਦੇ ਗੋਲੀ ਮੂਹਰੇ ਉਹ ਵਾਂਗਰਾ ਪਹਾੜ ਦੇ ਛੱਤ ਆਪਣੀ ਨੂੰ ਡਾ ਲੈਂਦੇ ਆ ਜਿੰਨਾ ਬੰਦਿਆਂ ਦੇ ਹੁੰਦੇ ਹੌਸਲੇ ਬੁਲੰਦ ਮੂਹਰੇ ਸ਼ੇਰਾਂ ਨੂੰ ਵੀ ਲਾ ਲੈਂਦੇ ਆ ਗੱਜਣ ਆ ਗੱਲ ਸੁਣ ਹਾਂ ਬਾਈ ਕੀ ਭੁੱਲ ਗਏ ਉਹ ਠੇਕੇਦਾਰ ਤੋਂ 25 ਲੱਖ ਰੁਪਈਆ ਤੇ ਸਾਰੇ ਕਾਗਜ਼ਾਤ ਲੈ ਕੇ ਮੁੜੀ ਪਿਛਲੀ ਵਾਰੀ ਸਾਲੇ ਨੇ ਬਹੁਤ ਲਾਰੇ ਲਾਏ ਨੇ ਹੁਣ ਲਾਰਿਆਂ 'ਚ ਨਹੀਂ ਆਉਣਾ ਕਾਗਜ਼ ਪੱਤਰ ਅਤੇ 25 ਲੱਖ ਪੂਰਾ ਗਿਣ ਕੇ ਲਿਆਉਣਾ ਫਿਕਰ ਨਾ ਕਰੋ ਬਾਈ ਜੀ ਕੰਮ ਹੋ ਜਾਊਗਾ ਚੱਲ ਬਾਈ ਹਾਂ ਠੇਕੇਦਾਰਾ ਗੋਲੀ ਕਿਵੇਂ ਖਾਣਾ ਪਸੰਦ ਕਰੇਗਾ ਵਿਸਕੀ ਦੇ ਨਾਲ ਸੋਡੇ ਦੇ ਨਾਲ ਪਾਣੀ ਦੇ ਨਾਲ ਤੇ ਜਾਂ ਫਿਰ ਡਾਇਰੈਕਟ ਓ ਬਾਈ ਨਾ ਓ ਬਾਈ ਮਾਫ ਕਰ ਦੇ ਬਾਈ ਮਾਫ ਕਰ ਦਿਆਂ ਉਸ ਕਮਿਸ਼ਨਰ ਦੇ ਟਾਈਮ ਤਾਂ ਬੜੀ ਚਰਬੀ ਚੜੀ ਸੀ ਤੈਨੂੰ ਓ ਬਾਈ ਗਲਤੀ ਹੋ ਗਈ ਨਾ ਬਾਈ ਨਾ ਨਹੀਂ ਤਾਂ ਹਾਂ ਗੱਜਣਾ ਕੀ ਕਹਿੰਦਾ ਸੀ ਤੂੰ ਸਾਡੀ ਮਾਂ ਦੇ ਟੁਕੜੇ ਟੁਕੜੇ ਕਰੇਗਾ
ਸਾਡੀ ਭੈਣ ਨੂੰ ਚੱਕ ਕੇ ਲੈ ਜਾਏਗਾ? ਨਹੀਂ ਭਾਈ, ਨਹੀਂ ਭਾਈ। ਹਾਂ ਤਾਂ MLA ਦੇ ਕੁੱਤੇ, ਹੁਣ ਫਲਾ ਸਾਰੇ ਇਲਾਕੇ ਚ ਦਹਿਸ਼ਤ, ਹੁਣ ਧਮਕਾ ਪੁਲਿਸ ਵਾਲਿਆਂ ਨੂੰ। ਨਹੀਂ ਭਾਈ। ਹੁਣ ਦੱਸ ਗੱਜਣਾ, ਤੂੰ ਗੋਲੀ ਲੈਣੀ ਕਿਵੇਂ ਪਸੰਦ ਕਰੇਗਾ? ਪੈਸਕੀ ਨਾਲ? ਪਾਣੀ ਨਾਲ? ਸੋਟੇ ਨਾਲ? ਜਾਂ ਫਿਰ ਡਾਇਰੈਕਟ? ਛੋਟੇ, ਗੱਜਣ ਦਾ ਫੋਨ ਲੱਗਦਾ ਕੰਮ ਹੋ ਗਿਆ। ਹੈਲੋ ਸਰ, ਇਹਨਾਂ ਨੇ ਗੱਜਣ ਨੂੰ ਮਾਰਤਾ। ਓਏ ਕੀ ਬਕਵਾਸ ਕਰਦਾ? ਬਕ ਨਹੀਂ ਰਿਹਾ, ਹਕੀਕਤ ਬਿਆਨ ਕਰ ਰਿਹਾ। ਓਏ ਤੂੰ ਬੋਲਦਾ ਕੌਣ ਹੈ? MLA, ਤੇਰੇ ਲਈ ਇੱਕ ਨਸੀਹਤ ਹੈ। ਅੱਗੇ ਤੋਂ ਮਰਦਾਂ ਦੀ ਬਰਾਤ ਲੁੱਟਣ ਵਾਸਤੇ ਖੁਸਰਿਆਂ ਦੀ ਟੋਲੀ ਭੁੱਲ ਕੇ ਵੀ ਨਾ ਭੇਜੀ। ਯਾਦ ਰੱਖੀ MLA, ਤੇਰੇ ਵਰਗੇ ਗੁੰਡਿਆਂ ਵਾਸਤੇ ਇਸ ਦੁਨੀਆਂ 'ਚ ਸਾਡੇ ਤੋਂ ਵੱਡਾ ਹੋਰ ਦੂਜਾ ਕੋਈ ਗੁੰਡਾ ਨਹੀਂ। MLA, ਤੇਰੇ ਤੇ ਤੇਰੇ ਗੁੰਡਿਆਂ ਲਈ ਆਖਰੀ ਚੇਤਾਵਨੀ, ਨੋ FIR, ਨੋ ਚਾਰਜ ਸ਼ੀਟ, ਓਨਲੀ ਡੈਥ ਫਾਈਨਲ। ਬਾਜ ਆਪਣਾ ਸ਼ਿਕਾਰ ਕਿਸੇ ਕੀਮਤ ਤੇ ਨਹੀਂ ਛੱਡਦਾ। ਆਹ ਗਿਆਨੀ, ਤੂੰ ਕੀ ਕਰਦਾ ਅੱਧੀ ਰਾਤ ਨੂੰ? ਜਾ ਚਲਾ ਜਾ, ਜੇ ਭਲੇ ਚਾਹੁੰਦਾ। ਆ ਨੱਡੀ ਐ, ਕਿੱਥੇ ਲੁਕਦੀ ਆ ਤੂੰ? ਇੱਧਰ ਆ, ਛੱਡ ਦੇ ਮੈਨੂੰ, ਚਲ ਛੱਡ ਦੇ, ਆ ਜਾ, ਛੱਡ ਦੇ, ਛੱਡ ਦੇ ਕਮੀਨਿਆ, ਛੱਡ ਦੇ ਮੈਨੂੰ, ਚਲਾ ਵੀਰੇ, ਬਚਾ ਲੋ ਮੈਨੂੰ, ਵੀਰੇ ਵੀਰੇ ਬਚਾ ਲੋ ਮੈਨੂੰ, ਛੱਡ ਦੇ, ਛੱਡ ਦੇ ਕਮੀਨਿਆ, ਛੱਡ ਦੇ, ਛੱਡ ਦੇ ਕੁੜੀ ਨੂੰ, ਦੱਲਿਆ ਓਏ ਵੀਰੇ, ਬਚਾ ਲੈ ਓਏ। ਇੱਜ਼ਤ ਨਾਲ ਗੱਲ ਇੱਜ਼ਤਦਾਰ ਲੋਕਾਂ ਨਾਲ ਕੀਤੀ ਜਾਂਦੀ ਹੈ, ਤੇਰੇ ਵਰਗੇ ਦੱਲਿਆਂ ਨਾਲ ਨਹੀਂ। ਓਏ ਦੱਲਾ ਕਿਨੂੰ ਆਖਿਆ? ਓਏ ਗਿਆਨੀ, ਉਧਰ ਦੇਖ, ਦੂਰ ਦੂਰ ਤੱਕ ਦੇਖ, ਨਾ ਕੋਈ ਬੰਦਾ, ਨਾ ਕੋਈ ਬੰਦੇ ਦੀ ਜਾਤ। ਗਿਆਨੀ ਇੱਧਰ ਦੇਖ, ਦੂਰ ਤੱਕ ਸੁਨਸਾਨ ਸੜਕ, ਕੋਈ ਦਿਖਾਈ ਨਹੀਂ ਦੇ ਰਿਹਾ। ਜੇ ਮੈਂ ਤੈਨੂੰ ਇਸੇ ਟਾਈਮ ਇਸੇ ਜਗ੍ਹਾ ਤੇ ਗੋਲੀ ਮਾਰ ਦੇਵਾਂ, ਨਾ ਕੋਈ ਸਬੂਤ, ਨਾ ਕੋਈ ਗਵਾਹ, ਤੇ ਕੱਲ ਦੇ ਅਖਬਾਰ ਤੇ ਤੇਰੀ ਫੋਟੋ ਛਪੇਗੀ, ਤੇ ਕੱਲ ਸ਼ਾਮ ਨੂੰ ਤੇਰੀ ਭੈਣ ਮੇਰੀ ਜੀਪ ਵਿੱਚ ਹੋਵੇਗੀ। ਦਿਸ਼ੂ, ਦਿਸ਼ੂ, ਇੱਕ ਵਾਰ ਸੋਚ ਲਈ। ਆ ਚੱਲ ਨੱਡੀਏ, ਤੈਨੂੰ ਕਿਹੜਾ ਬਚਾਲੂ ਸ਼ੇਰ ਦੇ ਪੰਜੇ ਚੋਂ। ਓਏ ਹਾਂ ਬੋਲ। ਮਸ਼ਵਰਾ ਦੇਣ ਲਈ ਸ਼ੁਕਰੀਆ। ਹੈਂ? ਆਹ!
ਦੇ ਅਖਬਾਰ ਤੇ ਮੇਰੀ ਨਹੀਂ। ਤੇਰੀ ਫੋਟੋ ਛਪੇਗੀ ਲਾਵਾਰਿਸ ਮੌਤ। ਬਾਈ ਜੀ ਉਹ ਕੀ ਗੱਲ ਛੋਟਿਆ, ਕਿਉਂ ਛੱਤ ਚੱਕਣੀ ਲਈ ਆ? ਬਾਈ ਜੀ ਉਹ ਬਿੱਲਾ ਮਾਰਤਾ। ਓਏ ਕੀ ਬੋਲਦਾ? ਬਾਈ ਮੈਂ ਬੋਲਾਂ ਨਾ, ਜੇ ਨਹੀਂ ਮੈਂ ਤੇ ਯਕੀਨ ਤੇ ਜਾ ਕੇ ਉੱਥੇ ਵੇਖ ਲਓ, ਉਹ ਛੱਡਕ ਤੇ ਪਿਆ ਬਿੱਲਾ। ਮੈਂ ਤੁਹਾਨੂੰ ਕਿੰਨੀ ਵਾਰ ਸਮਝਾਇਆ ਸੀ ਕਿ ਜਰਾ ਧਿਆਨ ਨਾਲ ਰਿਹਾ ਕਰੋ। ਓਏ ਬਿੱਕਰ ਦੇ ਗਰੇਬਾਂ ਨੂੰ ਹੱਥ ਪਾਉਣ ਵਾਲਾ ਕੋਈ ਮਾਮੂਲੀ ਬੰਦਾ ਨਹੀਂ ਹੋ ਸਕਦਾ। ਮੈਂ ਹੁਣ ਸਮਝ ਗਿਆ, ਥੋਤੋਂ ਹੁਣ ਕੁਛ ਨਹੀਂ ਹੋਣਾ। ਓਏ ਤੁਸੀਂ ਤਾਂ ਦਾਰੂਆਂ ਪੀ ਪੀ ਕੇ ਪੱਬਾਂ 'ਚ ਨੱਚਣਾ ਜਾਣਦੇ ਹੋ। ਓਏ ਹੁਣ ਤਾਂ ਬਿੱਕਰ ਨੂੰ ਇਹ ਹਥਿਆਰ ਚੱਕਣੇ ਪੈਣੇ ਨੇ। ਓਏ ਹੈਲੋ MLA, ਲੱਗਦਾ ਤੂੰ ਆਪਣੀ ਸਲਤਨਤ ਨੂੰ ਢਹਿ ਢੇਰੀ ਹੁੰਦਿਆਂ ਦੇਖ ਕੇ ਪਾਗਲ ਹੋ ਗਿਆ। ਓਏ ਫੋਨ ਤੇ ਹੀ ਧਮਕੀਆਂ ਦੇਈ ਜਾਏਗਾ, ਜੇ ਇੰਨੀ ਹਿੰਮਤ ਆ ਤਾਂ ਸਾਹਮਣੇ ਆ ਕੇ ਗੱਲ ਕਰ। ਵਾਹਿਗੁਰੂ ਅੱਗੇ ਇਹੀ ਅਰਦਾਸ ਕਰ ਕਿ ਮੈਂ ਤੇਰੇ ਸਾਹਮਣੇ ਨਾ ਆਵਾਂ। ਜਿਸ ਦਿਨ ਮੈਂ ਤੇਰੇ ਸਾਹਮਣੇ ਆ ਗਿਆ ਤਾਂ ਸਾਈਨੈਟ ਦੇ ਕੈਪਸੂਲ ਦੀ ਤਰ੍ਹਾਂ ਤੂੰ ਮੇਰੇ ਬਾਰੇ ਕਿਸੇ ਨੂੰ ਦੱਸਣ ਲਈ ਜਿਉਂਦਾ ਨਹੀਂ ਬਚੇਗਾ। ਉਹ ਜੇ ਇੰਨਾ ਹੀ ਕੁ ਨਾ ਮਾਣ ਆਪਣੇ ਆਪ ਤੇ ਤਾਂ ਲੁਕ ਲੁਕ ਕੇ ਵਾਰ ਨਾ ਕਰ। ਓਏ ਆ ਜਾ ਕੱਲ ਦੁਪਹਿਰੇ ਫਿੱਟੀਆਂ ਵਾਲੇ ਪੁਲਾਂ ਦੇ ਉੱਤੇ, ਦੇਖ ਲੈਣਾ ਤੂੰ ਕਿੱਡਾ ਕੁ ਆਪਣੇ ਆਪ ਨੂੰ ਜੋਧਾ ਕਹਾਉਣਾ। ਤਾਂ ਫਿਰ ਆਪਣੇ ਆਪ ਨੂੰ ਬਚਾਉਣ ਲਈ ਜਿੰਨਾ ਵੀ ਜ਼ੋਰ ਲੱਗਦਾ ਹੈ, ਜਿੰਨੇ ਵੀ ਮਲੰਗ ਇਕੱਠੇ ਕਰਨੇ ਆ ਕਰ ਲੈ। ਹੁਣ ਤੈਨੂੰ ਮੇਰੇ ਹੱਥੋਂ ਕੋਈ ਨਹੀਂ ਬਚਾ ਸਕੂਗਾ। ਜਗਦੇਵ ਕਰ ਲੈ ਆਪਣੇ ਤੂੰ ਬੰਦੇ ਜਿੰਨੇ ਵੀ ਇਕੱਠੇ ਕਰ ਹੁੰਦੇ ਨੇ, ਕੱਲ ਨੂੰ ਪੈਰੀ ਸੁੱਕਾ ਨਹੀਂ ਜਾਣਾ ਚਾਹੀਦਾ। ਕੱਲੇ ਕੱਲੇ ਨੂੰ ਚੁਣ ਚੁਣ ਕੇ ਮਾਰਨਾ ਹੋਵੇ, ਚੁਣ ਚੁਣ ਕੇ। ਲਓ ਸਰਦਾਰ ਜੀ ਠੰਡਾ ਪਾਣੀ, ਪਾਣੀ ਪੀ ਕੇ ਠੰਡੇ ਮਤੇ ਨਾਲ ਫੈਸਲਾ ਲਿਓ। ਓਏ ਤੂੰ ਤੁਰਦਾ ਬਣਾ, ਇੱਕ ਆ ਜੋਕ ਮੈਨੂੰ ਚਿੰਬੜੀ ਆ, ਹਮੇਸ਼ਾ ਮੇਰਾ ਐਵੇਂ ਖੂਨ ਚੂਸਦੀ ਰਹਿੰਦੀ ਆ। ਬਾਈ ਜੀ ਜੇ ਕਹੋ ਤਾਂ ਪੁਲਿਸ ਲੈ ਚੱਲੀਏ। ਓਏ ਨਹੀਂ ਠਾਣੇਦਾਰਾ, ਹੁਣ ਪੁਲਿਸ ਦੀ ਕੋਈ ਲੋੜ ਨਹੀਂ, ਇਹ ਕੰਮ ਮੈਂ ਅਤੇ ਮੇਰੇ ਗੈਰ ਕਾਨੂੰਨੀ ਬੰਦੇ ਹੀ ਕਰਨਗੇ। ਓਏ ਇੱਥੇ ਖੜਾ ਕੀ ਦੇਖਦਾ, ਜਾ ਹੁਣ। ਜ਼ੋਰਾਵਰ ਤੂੰ? ਹਾਂ ਬਿੱਕਰ ਸਿੰਘ ਮੈਂ। ਜ਼ੋਰਾਵਰ ਤੇਰੀ ਸਾਡੇ ਨਾਲ ਕੀ ਦੁਸ਼ਮਣੀ ਸੀ ਓਏ, ਜਿਹੜਾ ਤੂੰ ਸਾਡੇ ਨਾਲ ਐਡਾ ਵੱਡਾ ਵੈਰ ਕਮਾਇਆ? ਛੋਟਿਆ ਠੰਡ ਰੱਖ ਠੰਡ। ਓਏ ਮੈਂ ਇਹਨਾਂ ਨੂੰ ਇੰਨੀ ਸਸਤੀ ਮੌਤ ਨਹੀਂ ਮਾਰੂੰਗਾ।
ਐਮਐਲਏ ਵੈਰ ਦੀ ਗੱਲ ਕਰਦਾ, ਤੂੰ ਸਾਡੇ ਮੁਲਾਜ਼ਮਾਂ ਨਾਲ ਘੱਟ ਕੀਤੀ ਆ। ਪੁਲਿਸ ਤੇ ਚੋਰ ਦਾ ਸ਼ੁਰੂ ਤੋਂ ਹੀ ਵੈਰ ਹੈ, ਤੇ ਤੈਨੂੰ ਯਾਦ ਆ ਤੇਰੇ ਇਹਨਾਂ ਕੁੱਤਿਆਂ ਨੇ ਮੇਰੇ ਪੁਲਿਸ ਮੁਲਾਜ਼ਮ ਕਿਵੇਂ ਚੁਣ ਚੁਣ ਕੇ ਮਾਰੇ ਆ, ਉਹਨਾਂ ਨਿਹੱਤਿਆਂ ਨੂੰ ਮਾਰਿਆ। ਜੇ ਹਿੰਮਤ ਸੀ ਨਾ ਤਾਂ ਉਦੋਂ ਵਾਰ ਕਰਦੇ ਜਦੋਂ ਉਹ ਔਨ ਡਿਊਟੀ ਹੁੰਦੇ ਆ। ਕੀ ਕਸੂਰ ਸੀ ਉਹਨਾਂ ਦਾ? ਚੁੱਪ ਕਰ ਓਏ, ਮੈਂ ਮੌਜੂਦਾ ਐਮਐਲਏ, ਓਏ ਤੁਸੀਂ ਪੁਲਿਸ ਵਾਲੇ ਮੇਰੇ ਗੁਲਾਮ ਹੋ ਗੁਲਾਮ। ਓਏ ਆਹ ਜਿਹੜੀ ਤੇਰੇ ਸਰੀਰ ਤੇ ਵਰਦੀ ਹੈਗਾ ਨਾ, ਓਏ ਸਾਡੀ ਸਿਕਿਉਰਿਟੀ ਵਾਸਤੇ ਆ। ਓਏ ਜਿਹੜੇ ਤੇਰੇ ਮੋਢੇ ਤੇ ਸਟਾਰ ਚਮਕਦੇ ਨੇ, ਓਏ ਸਾਡੀ ਰੱਖਿਆ ਵਾਸਤੇ ਨੇ। ਓਏ ਤੁਸੀਂ ਮੇਰੇ ਗੁਲਾਮ ਹੋ ਗੁਲਾਮ। ਬਿੱਕਰ ਸਿੰਘ, ਤੇਰੀ ਤਾਕਤ ਤਾਂ ਸਿਰਫ 5 ਸਾਲਾਂ ਲਈ ਹੈ, ਤੇ ਪੁਲਿਸ ਦੀ ਵਰਦੀ ਦੀ ਤਾਕਤ ਮਰਦੇ ਦਮ ਤੱਕ ਰਹੂਗੀ। ਤੁਹਾਡੀ ਮੌਤ ਦਾ ਸਬਕ ਪੁਲਿਸ ਅਕੈਡਮੀ ਦੀ ਕਿਤਾਬ ਵਿੱਚ ਇੱਕ ਲੈਸਨ ਬਣ ਕੇ ਛਪੂਗਾ। ਓਏ ਤਾਂ ਕਿ ਡਿਊਟੀ ਜੁਆਇਨ ਕਰਨ ਵਾਲਾ ਹਰ ਇੱਕ ਪੁਲਿਸ ਵਾਲਾ ਸਾਡੇ ਵਰਗੇ ਮੰਤਰੀਆਂ ਨੂੰ ਦੇਖ ਕੇ ਵਰਦੀ 'ਚ ਥਰ ਥਰ ਕੰਬੇ। ਓਏ ਤੁਸੀਂ ਪੁਲਿਸ ਦੀ ਤਾਕਤ ਨੂੰ ਕੀ ਸਮਝਦੇ ਹੋ? ਤੁਸੀਂ ਆਪਣੀ ਤਾਕਤ ਨਾਲ ਭਾਵਾਂ ਕਿੰਨੇ ਵੀ ਮੁਲਾਜ਼ਮਾਂ ਨੂੰ ਸ਼ਹੀਦ ਕਰਦੇ ਰਹੋ, ਪਰ ਸਾਡੀ ਪੁਲਿਸ ਦੀ ਤਾਕਤ ਦਿਨ ਪ੍ਰਤੀ ਦਿਨ ਵੱਧਦੀ ਜਾਊਗੀ, ਤੇ ਉਹ ਤੇਰੇ ਵਰਗਿਆਂ ਦਾ ਸ਼ਿਕਾਰ ਕਰਦੇ ਰਹਿਣਗੇ। ਓਏ ਨਹੀਂ, ਮੇਰੇ ਗੇਟ ਤੇ ਖੜੇ ਚੌਂਕੀਦਾਰ ਦੀ ਹੈਸੀਅਤ ਤੇ ਬਰਾਬਰ ਹੋ ਤੁਸੀਂ ਪੁਲਿਸ ਵਾਲੇ। ਓਏ ਤੁਸੀਂ ਗੰਦੀ ਨਾਲੀ ਦੇ ਕੀੜੇ ਹੋ ਕੀੜੇ, ਤੇ ਮੈਨੂੰ ਤੁਹਾਡਾ ਇਲਾਜ ਚੰਗੀ ਤਰ੍ਹਾਂ ਕਰਨਾ ਆਉਂਦਾ। ਸਰ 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 ਨਹੀਂ ਸਰ, ਇੱਕ ਮਿੰਟ ਸਰ ਆਓ, ਇੱਕ ਮਿੰਟ ਆਓ ਤਾਂ ਸਰ। ਨਹੀਂ ਥਾਨ ਤਾਰਾ, ਅੱਜ ਭੱਜ ਮੋੜ ਕੇ ਜਾਵਾਂਗੇ। ਛੋਟੇ ਖੜ ਖੜ ਇੱਕ ਮਿੰਟ ਸਰ ਜੀ, ਆਓ ਇੱਕ ਮਿੰਟ ਇੱਧਰ ਆਓ ਸਰ ਜੀ, ਆਓ 2 ਮਿੰਟ ਗੱਲ ਦੱਸੋ ਮੇਰੀ, ਇੱਕ ਮਿੰਟ ਇੱਧਰ ਆ ਜਾਓ। ਵੇਖੀ ਇਹਨੇ ਬਾਈ ਨੂੰ ਫੇਰ ਗੱਲਾਂ ਚ ਲੈ ਲੈਣਾ। ਇੱਧਰ ਆ ਕੇ ਗੱਲ ਦੱਸੋ, ਇੱਕ ਮਿੰਟ ਧਿਆਨ ਨਾਲ ਗੱਲ ਸੁਣੋ। ਉਹ ਬਾਈ ਮੁੰਡਿਓ, ਬਾਈ ਕੀ ਹੈ ਯਾਰ? ਉਹ ਮੇਰੀ ਗੱਲ ਤਾਂ ਸੁਣ ਲਓ। ਨਹੀਂ ਬਾਈ ਯਾਰ, ਹੁਣ ਕੋਈ ਸਮਝੌਤਾ ਨਹੀਂ। ਨਹੀਂ ਜਗਦੇਵ, ਨਹੀਂ ਕਾਨੂੰਨ ਨੂੰ ਹੱਥ ਨਾ ਲਾਈ। ਗੰਦੀ ਨਸਲ, ਤੈਨੂੰ ਇੰਨੀ ਆਸਾਨੀ ਨਾਲ ਨਹੀਂ ਮਾਰੂੰਗਾ। ਨਹੀਂ
ਜਗਦੇਵ! ਓਏ ਵੀਰ ਮੇਰਿਆ, ਓਏ ਜਗਦੇਵ! ਓਏ ਜਗਦੇਵ! ਮਰ ਗਿਆ! ਓਏ ਜਗਦੇਵ! ਵਰਦੀ ਪਾਈ ਐ ਨੇ, ਖਾਦੀ ਨਹੀਂ। ਓਏ ਨਿਕਲਿਆ ਕਦਾਰ ਦਾ ਕਦਾਰ! ਸਾਡਾ ਬੰਦਾ ਸਾਡੇ ਗੋਲੀ ਮਾਰੂਗਾ। ਅੱਖਾਂ ਟੱਡੀਆਂ ਗਈਆਂ ਚੋਰਾਵਰ, ਬਿੱਕਰ ਨੇ ਸ਼ਾਨ ਦੀ ਜ਼ਿੰਦਗੀ ਜੀ ਆ। ਜੇ ਬਿੱਕਰ ਕਿਸੇ ਦੀ ਜਾਨ ਲੈ ਸਕਦਾ ਤਾਂ ਬਿੱਕਰ ਸ਼ਾਨ ਨਾਲ ਮਰ ਵੀ ਸਕਦਾ ਵੇ। ਬਿੱਕਰਾ, ਨਾ ਤੂੰ ਮਰ ਸਕਦਾ ਨਾ ਜੀ ਸਕਦਾ, ਹੁਣ ਤੇ ਇਹੀ ਤੇਰਾ ਫੈਸਲਾ ਕਰੂਗਾ। ਓਏ ਇਹੋ ਜਿਹੀਆਂ ਗੋਲੀਆਂ ਚ ਤਾਂ ਬਿੱਕਰ ਨੇ ਸਾਰੀ ਜ਼ਿੰਦਗੀ ਲੰਘਾ ਦੀ। ਓਏ ਤੂੰ ਮੈਨੂੰ ਗੋਲੀਆਂ ਦਾ ਡਰ ਦਿੰਦਾ? ਓਏ ਜੇ ਅੱਜ ਮੇਰੀ ਵਾਰੀ ਆ, ਕੱਲ ਨੂੰ ਤੇਰੀ ਵੀ ਵਾਰੀ ਆਊਗੀ। ਜੇ ਤੂੰ ਹਾੜੇ ਨਾ ਨਾ ਕੱਢੇ ਤਾਂ ਮੇਰਾ ਨਾਂ ਵੀ ਚੋਰਾਵਰ ਨਹੀਂ। ਫੜ ਥਾਣੇਦਾਰ! ਓਏ ਤੈਨੂੰ ਮੈਂ ਦੱਸਦਾ, ਮੈਨੂੰ ਮਾਫ ਕਰ ਦੋ। ਬਿੱਕਰਾ, ਮਾਫ ਕਰ ਦੋ, ਤੂੰ ਪਾਗਲ ਹੋ ਗਿਆ। ਮਾਫ ਕਰ ਦੋ, ਓਏ ਮੈਨੂੰ ਮਾਫ ਕਰ। ਜੇ ਹੁਣ ਅਸੀਂ ਤੈਨੂੰ ਛੱਡਤਾ ਨਾ ਤਾਂ ਦੁਬਾਰਾ ਫਿਰ ਤੂੰ ਇਸ ਸਮਾਜ ਨੂੰ ਗੰਦਾ ਕਰ ਦੇਗਾ। ਧੀਆਂ ਭੈਣਾਂ ਦੀ ਇੱਜ਼ਤ ਨਾਲ ਖੇਡੇਗਾ ਤੇ ਤੂੰ ਸਾਨੂੰ ਕਦੇ ਵੀ ਨਹੀਂ ਬਖਸ਼ਦਾ। ਤੂੰ ਕਿਵੇਂ ਸੋਚ ਲਿਆ ਕਿ ਹੁਣ ਅਸੀਂ ਤੈਨੂੰ ਮਾਫ ਕਰ ਦਿਆਂਗੇ? ਤੇ ਕਿੱਥੇ ਗਈ ਤੇਰੀ ਮਰਦਾਨਗੀ? ਬਿੱਕਰ ਸਿੰਘ, ਰੋਂਦੀਆਂ ਤਾਂ ਰੰਡੀਆਂ, ਬਿੱਕਰ ਨਹੀਂ ਰੋਂਦਾ। ਹੁਣ ਕਿਉਂ ਭੀਖ ਮੰਗਦਾ ਬਿੱਕਰਾ? ਇਸ ਗੰਦੀ ਨਾਲੀ ਦੇ ਕੀੜੇ ਦਾ ਗੰਦਗੀ ਜੀ ਰਹਿਣਾ ਠੀਕ ਹੈ। ਮਾਫ ਕਰ ਦੋ, ਓਏ ਮਾਫ ਕਰ ਦੋ। ਓਏ ਨਹੀਂ, ਓਏ ਨਹੀਂ, ਓਏ ਨਹੀਂ, ਓਏ ਨਹੀਂ। ਰੁਕੋ, ਇੱਥੇ ਨਹੀਂ, ਇਹਦਾ ਗੰਦਗੀ ਜੀ ਘਰ ਹੈ। ਮੁੱਦਾ ਗਾਇਬ ਕਰੋ। ਚੂਕਾਰ
ਅਜ ਹਮਾ ਹੀਲ ਤੇ ਦਰ ਗੁਜਸਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਜ਼ੁਲਮ ਦੀ ਇੰਤਹਾ ਹੋ ਜਾਵੇ ਤਾਂ ਹਥਿਆਰ ਚੱਕਣਾ ਕੋਈ ਗੁਨਾਹ ਨਹੀਂ, ਹੱਕ ਹੈ, ਜਾਇਜ਼ ਹੈ। ਚੋਟੀਆਂ ਤੇ ਮਾਰਦੇ ਨੇ ਬੜਕਾਂ, ਚੋਟੀਆਂ ਤੇ ਮਾਰਦੇ ਨੇ ਬੜਕਾਂ, ਚੜ ਚੋਟੀਆਂ ਤੇ ਮਾਰਦੇ ਨੇ ਬੜਕਾਂ, ਪੰਛੀ ਉੱਡਦੇ ਵੀ ਲਾ ਲੈਂਦੇ ਆ, ਪੰਛੀ ਉੱਡਦੇ ਵੀ ਲਾ ਲੈਂਦੇ ਆ। ਜਿੰਨਾ ਬੰਦਿਆਂ ਦੇ ਹੁੰਦੇ ਹੌਸਲੇ ਬੁਲੰਦ, ਜਿੰਨਾ ਬੰਦਿਆਂ ਦੇ ਹੁੰਦੇ ਹੌਸਲੇ ਬੁਲੰਦ, ਮੂਰੇ ਸ਼ੇਰਾਂ ਨੂੰ ਵੀ ਲਾ ਲੈਂਦੇ।